कायनात के खालिक और मालिक खुदा, तू ही तमाम अकवाम का खुदा है, तू माल की कुल है। खुदाए अज़ीम, हम तेरा शुक्र अदा करते हैं आज सहारे वक्त के लिए जो तूने हम सब के मिल बैठने के लिए फराहम किया है। खुदाई का दोस्त, तूने हमें जिंदों की जमीन पर कायम रखा, बाहफाजत हम सबको यहाँ पहुंचाया ताकि खुदावंद तेरे हुजूर इकट्ठे होकर अपने दुख सुख एक दूसरे के साथ शेयर कर सकें। ऐ खुदाए अज़ीम, हम दुआ गो हैं, तो हम सब पर अपना रहम फरमा, हमारी निगहबानी और हिफाजत कर। ऐ खुदाए अज़ीम, हम दुआ गो हैं अपने मुल्क पाकिस्तान की सलामती के लिए। ऐ जिंदा खुदा, हमारा मुल्क पाकिस्तान सदा सलामत रहे और हम पाकिस्तान के अंदर अपने हिस्से का चिराग जलाकर रोशनी बिखेर सकें। साहब ने और मेरी बाजी ने, नसीम बुखारी साहब ने मिलकर मिलके आज इतना खूबसूरत गुलदस्ता सजाया। पता क्यों मैं गल करना, क्योंकि कहता कि मौत तो ऐसे ही बदनाम है, दुख तो जिंदगी देती है। सो जिंदगी के दुखों से, जिंदगी की परेशानियों से निकाल कर ये मेहनत करते हैं पीडीएफ वाले, कोशिश करते हैं। और खासतौर पर ये कि चंद हमें आपको आपके एंजॉयमेंट के लिए, आपके सीखने सिखाने के अमल को दोहराने के लिए यहाँ पर सेलिब्रेट करें, तो इनके लिए भरपूर सी तालियां बजाते हैं जो ये सारा इवेंट को ऑर्गेनाइज करते हैं। नौ में जब पाकिस्तान पीपल्स पार्टी की गवर्नमेंट बनी तो शबाज फटी शहीद साहब ने कौमी असम्बली में एक बिल पास कराया जो मिनॉरिटी कोटे के हवाले से था। मिनॉरिटीज को जॉब में, सरकारी मुलाजमत में मुश्किल पेश आती है। पीस एंड वेलफेयर फाउंडेशन 2016 से ही फैसलाबाद में, पहले 2016 से लेकर 20 तक 5 यूनियन काउंसिल में समाजी आमांगी खवातीन की तरक्की के लिए काम करती रही है, लेकिन 2020 से अब तक 10 यूनियन काउंसिलों में हमारे 20 कोऑर्डिनेटर्स हैं और उन 20 कोऑर्डिनेटर्स के साथ जिनमें मसीही मसीह मिलके काम कर रहे हैं ज़्यादा मुनासिब होगी। तो मैं ਤੁਹਾਡੇ ਪਹਿਲੇ ਤੇ ਗੁਰਤਬਾਦ ਇਸਤਕਬਾਲ ਵਾਸਤੇ ਦਿਲ ਦੀ ਗਰਾਈਆਂ ਚੜਾਈਆਂ ਚੱਲ ਰਹੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਤੁਸੀਂ ਦੂਰ ਵੀ ਦੌੜ ਗਏ ਆ, ਜਿਵੇਂ ਕੀਤੀ ਕਿ ਇਸ਼ੂ ਬਣ ਗਿਆ ਤਾਂ ਉਸ ਸਕੂਲ ਕੇ ਜੋ ਟੈਂਪੂ ਵਗੈਰਾ ਕੈਂਸਲ ਕਰ ਦਿਏ ਤਾਂ ਆਪ ਵੀ ਕੋਸ਼ਿਸ਼ ਕਰੇ ਕਿ ਬੱਚੋਂ ਕੋ ਰੋਕੇ। ਮੈਂ ਇੱਕ ਯੂਨੀਵਰਸਿਟੀ ਮੈਂ ਐਜ ਅ ਡਾਇਰੈਕਟਰ ਸਪੋਰਟ ਜੋਬ ਕਰਤਾ ਹੂੰ, ਮੇਰੇ ਦੋ ਕੈਂਪਸਿਸ ਹੈ ਯਹਾਂ ਪੇ ਲਕੀਜ਼ ਇੰਟਰਨੈਸ਼ਨਲ ਸਕੂਲ ਕੇ ਨਾਮ ਸੇ। तो मैंने उस टाइम अपनी प्रिंसिपल को कॉल की, मैंने कहा कैसे करें कि बच्चों को ना कैंसिल करवा दें, बच्चों ने कोई अपने ही करना होगा। तो आगे से मेरी प्रिंसिपल का ये रखना था कि सर बच्चों ने तैयारी की है, बड़े अच्छे तरीके से तैयारी की है, तो आप उनको जाने दें, उनसे रिक्वेस्ट करें कि बच्चों का जो भी एक्ट है वो लाजमी करवाएं। बाकी मैं पहले एक बात करा था कि जो सोचे एक वाक्य होया जिथे उठे एक मसीह भाई नूं भाई ਬੜੀ ਬੜੀ ਬੇਦਰਦੀ ਦੇ ਨਾਲ ਮਾਰਿਆ, ਹਾਲਾਂਕਿ ਉਹਦਾ ਕੋਈ ਕਸੂਰ ਨਹੀਂ ਸੀ ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀਗਾ, ਇੱਕ ਬੰਦੇ ਨੂੰ ਇੱਕ ਚੀਜ਼ ਦਾ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਆ, ਅਤੇ ਉਹਦੇ ਨਾਲ
ਅੱਛਾ ਸਲੂਕ ਨਾ ਕਰਨਾ ਇਹ ਇਸਲਾਮ ਦੇ ਵਿੱਚ ਨਹੀਂ। ਇਸਲਾਮ ਪਹਿਲੇ ਤਹਿਕੀਕ ਦਾ ਹੁਕਮ ਦਿੰਦਾ ਵਾ ਕਿ ਤੁਸੀਂ ਤਹਿਕੀਕ ਕਰੋ ਫਿਰ ਅਤੇ ਅਮਲ ਦਰਾਮਦ ਕਰੋ। ਮੈਂ ਸਗੋਂ ਉਹਦੇ 'ਚ ਮੇਰੇ ਵੀ ਕਈ ਦੋਸਤ ਰਹਿੰਦੇ ਆ, ਮੈਨੂੰ ਉਹਨਾਂ ਦੇ ਉਸ ਬੰਦੇ ਦੇ ਬਾਰੇ 'ਚ ਦੱਸਿਆ ਕਿ ਉਹ ਬੰਦਾ ਬਹੁਤ ਅੱਛਾ ਸੀ, ਬੜਾ ਮਿਲਣਸਾਰ ਸੀ, ਆਪਣੇ ਜਿੰਨੇ ਵੀ ਗਲੀ ਮੁਹੱਲੇ ਵਾਲੇ ਸੀ ਅਗਰ ਬੱਚਾ ਲੜਦਾ ਸੀ ਤਾਂ ਉਹਨਾਂ ਦੀ ਸੁਲਾਹ ਕਰਾਉਣ ਦੀ ਕੋਸ਼ਿਸ਼ ਕਰਦਾ ਸੀ, ਔਰ ਇੱਕ ਕਾਰੋਬਾਰੀ ਬੰਦਾ ਸੀ, ਬਜ਼ੁਰਗ ਜ਼ਈਫ ਹੋ ਗਿਆ ਸੀ, ਕੋਈ ਨੌਜਵਾਨ ਬੰਦਾ ਅਗਰ ਉਹ ਹੁੰਦਾ ਫਿਰ ਉਹਦੇ ਬਾਰੇ ਤੁਸੀਂ ਕੁਛ ਸੋਚ ਵੀ ਸਕਦੇ ਸੀ, ਲੇਕਿਨ ਜਿਹੜੇ ਆਪਣੀ ਜ਼ਿੰਦਗੀ ਗੁਜ਼ਾਰ ਦਿੱਤੀ ਉਹ ਬੰਦਾ ਇਸ ਤਰ੍ਹਾਂ ਦਾ ਕੰਮ ਕਦੋਂ ਕਰ ਸਕਦਾ। ਔਰ ਇਹਦੀ ਵੀ ਇਜਾਜ਼ਤ ਇਸਲਾਮ ਨਹੀਂ ਦਿੰਦਾ ਅਗਰ ਨੌਜਵਾਨ ਵੀ ਹੋਵੇ ਕਿ ਤੁਸੀਂ ਪਹਿਲੇ ਉਹਦੀ ਤਹਿਕੀਕ ਕਰੋ। ਸਾਡੇ ਕਾਨੂੰਨੀ ਅਦਾਰੇ ਬਣੇ ਆ, ਅਦਾਰੇ ਜਿਹੜੇ ਕਾਹਦੇ ਵਾਸਤੇ ਬਣੇ ਹੋਏ ਆ, ਉਹਨਾਂ ਦਾ ਕੰਮ ਆ ਪਹਿਲੇ ਤਹਿਕੀਕ ਕਰਨਾ, ਉਹਦੇ ਮੁਤਾਬਕ ਫਿਰ ਅੱਗੇ ਅਮਲ ਦਰਾਮਦ ਕਰਨਾ। ਮੇਰੇ ਕੋਲ ਬੱਚੇ ਬੱਚੀਆਂ ਬੈਠੇ ਆ, ਅਗਰ ਕੋਈ ਫੈਸਲਾਬਾਦ 'ਚ ਵੀ ਜਾਂ ਕਿਤੇ ਵੀ ਕੋਈ ਵਾਕਿਆ ਹੁੰਦਾ ਵਾ ਤੇ ਉਹਨੂੰ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ, ਇਹ ਕਿਸੇ ਦਾ ਵੀ ਇਸਲਾਮ ਦੀ ਇਜਾਜ਼ਤ ਨਹੀਂ ਦਿੰਦਾ। ਸ਼ੁਕਰੀਆ ਮੇਰੀਆਂ ਭੈਣਾਂ ਦਾ, ਜਿਹੜੀਆਂ ਬਹੁਤ ਪਹਿਲੇ ਦੀਆਂ ਆ ਕੇ ਬੈਠੀਆਂ ਹੋਈਆਂ ਸਨ। ਬਾਕੀ ਮਰਦ ਹਜ਼ਰਾਤ ਜਿਹੜੇ ਸਾਡੇ ਭਾਈ ਨੇ ਥੋੜ੍ਹਾ ਲੇਟ ਆਏ ਨੇ, ਮਹਿਮਾਨ ਜਿਹੜੇ ਖਸੂਸੀ ਸਨ ਉਹ ਵੀ ਥੋੜ੍ਹਾ ਲੇਟ ਆਏ ਨੇ, ਲੇਕਿਨ ਐਂਡ ਆਫ ਦੀ ਡੇ ਜਿਹੜਾ ਨਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਮੇਰੇ ਨਾਲ ਸੱਜ ਗਿਆ। ਪੂਰੇ 5 ਸਾਲ ਹੋ ਗਏ ਨੇ ਸਾਨੂੰ ਯੂਸੀ 271 ਜੀ ਮੇਰੇ ਨਾਲ, ਮੇਰੇ ਭਾਈ ਰਾਜਾ ਤਾਂਬੇ ਸਾਹਿਬ ਨੇ। ਅਸੀਂ ਹਰ ਦਫ਼ਾ ਹਰ ਸਾਲ ਇਸ ਕਿਸਮ ਦਾ ਇੱਕ ਕਲਚਰਲ ਪ੍ਰੋਗਰਾਮ ਕਰਦੇ ਨੇ ਔਰ ਸ਼ੁਕਰ ਅਲਹਮਦੁਲਿਲਾ ਉਹ ਹਮੇਸ਼ਾ ਕਾਮਯਾਬ ਹੋਇਆ ਔਰ ਤੁਹਾਡੀਆਂ ਜਿਹੜੀਆਂ ਸ਼ਿਰਕਤ ਨਾਲ ਕਾਮਯਾਬ ਹੋਇਆ, ਤੁਹਾਡੀਆਂ ਜਿਹੜੀਆਂ ਦੁਆਵਾਂ ਦੇ ਨਾਲ, ਔਰ ਖਾਸ ਤੌਰ 'ਤੇ ਜਦੋਂ ਇੱਥੇ ਤਾਰਾ ਅੰਜਮ ਸਭਾ ਆਉਂਦੀਆਂ ਨੇ, ਆਪਣਾ ਸਾਡੀ ਭਾਬੀ ਜਿਹੜੇ ਨੇ ਉਹ ਰਾਜਾ ਸਾਹਿਬ ਦੀ ਘਰ ਵਾਲੀ ਉਹ ਆਉਂਦੇ ਨੇ ਅਤੇ ਨਸਰੀਨ ਕੌਂਸਲ ਸਾਹਿਬਾਂ ਨੇ, ਫਿਰ ਸਭ ਤੋਂ ਜ਼ਿਆਦਾ ਜਿਹੜਾ ਮੁਹੱਲੇ ਹੈ ਕਮਿਊਨਿਟੀ ਦੇ ਲੋਕ ਆਉਂਦੇ ਨੇ, ਅੰਜਮ ਸਾਹਿਬ ਆਉਂਦੇ ਨੇ ਅਤੇ ਉਹ ਹਮੇਸ਼ਾ ਹੀ ਬੜਾ ਅੱਛਾ ਮਾਹੌਲ ਬਣਦਾ। ਇਸ ਤਰ੍ਹਾਂ ਲੱਗਦਾ ਜਿਵੇਂ ਸਾਰੇ ਆਪਣੇ ਰਿਸ਼ਤੇਦਾਰ ਨੇ, ਆਪਣੀ ਫੈਮਿਲੀ ਨੇ, ਜ਼ਰਾ ਪਤਾ ਨਹੀਂ ਲੱਗਦਾ ਕਿ ਕੌਣ ਕਿਹੜੀ ਕਮਿਊਨਿਟੀ ਨਾਲ, ਕਿਹੜੀ ਬਰਾਦਰੀ ਨਾਲ, ਕਿਹੜੀ ਨਾਲ ਤਾਲੁਕ ਰੱਖਦੇ ਨੇ ਅਤੇ ਸਿਆਸੀ ਲੋਕ ਵੀ ਆਏ ਨੇ, ਉਹਨਾਂ ਦਾ ਵੀ ਮੈਂ ਸ਼ੁਕਰ ਗੁਜ਼ਾਰ ਕਰ ਰਹੀ। ਸਕਾਫਤੀ ਮੇਲੇ 'ਚ ਸ਼ਾਮਿਲ ਹੋਇਆ ਅਤੇ ਮੈਂ ਸਲਮਾਨ ਯੂਨੁਸ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਜਿਹੜੇ ਰਾਵਲਪਿੰਡੀ ਤੋਂ ਤਸ਼ਰੀਫ ਲੈ ਨੇ, ਯੂਸਫ ਖਾਨ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ, ਅਫਜ਼ਾਲ ਕਾਦਰੀ ਸਾਹਿਬ ਦਾ, ਮਲਕ ਜਮੀਲ ਸਾਹਿਬ ਕੌਂਸਲਰ ਦਾ ਔਰ ਨਦੀਮ ਗਿੱਲ ਦਾ, ਮੀਡੀਆ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ, ਦੀ ਕਿਡਸ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਮਲਕ ਉਸਮਾਨ ਸਾਹਿਬ ਦਾ, ਉਹਨਾਂ ਦੇ ਬੱਚਿਆਂ ਦਾ ਅਤੇ ਉਹਨਾਂ ਦੇ ਟੀਚਰਸ ਦਾ ਵੀ ਸ਼ੁਕਰੀਆ ਅਦਾ ਕਰਨਾ। ਅਤੇ ਜਿਹੜੇ ਸਾਡੇ ਅੱਜ ਦੇ ਮਹਿਮਾਨ ਖਸੂਸੀ ਨੇ, ਚੌਧਰੀ ਅਰਸ਼ਦ ਜੱਟ ਸਾਹਿਬ, ਜਿਹੜੇ ਸੀਨੀਅਰ ਮੁਲਾਜ਼ਮ ਸਦਰ ਨੇ ਪਾਕਿਸਤਾਨ ਪੀਪਲਸ ਪਾਰਟੀ ਦੇ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ। ਫਾਦਰ ਖਾਲਦ ਮੁਖਤਾਰ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਨਾ ਔਰ ਸਾਰੇ ਕੋਆਰਡੀਨੇਟਰਸ ਦਾ, ਯੂਵੇ ਸ਼ਹਿਜ਼ਾਦ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਨਾ। ਮੇਰੇ ਨਾਲ ਜਿੰਨੇ ਵੀ ਇੱਥੇ ਹਾਲ 'ਚ ਬੈਠੇ ਨੇ ਸਾਰਿਆਂ ਦਾ ਮੈਂ ਨਾਮ ਨਾਮ ਸ਼ੁਕਰੀਆ ਅਦਾ ਕਰਨਾ। ਹੈ ਪਿਆਰੀ ਮਾਂ ਮੁਝਕੋ ਤੇਰੀ ਦੁਆ ਚਾਹੀਏ, ਕਿਆ ਕਹਤਾ ਸ਼ਾਇਦ, ਹੈ ਪਿਆਰੀ ਮਾਂ ਮੁਝਕੋ ਤੇਰੀ। ਸੱਜਣਾ ਦੇ ਮਕਾਨ ਨੂੰ ਅੱਗ ਲੱਗ ਗਈ,